एहो जिहा योद्धा जिन्हें न्याय ते आजादी लई बहुत सारियां जंगां लड़ियां। तो मासूम बच्चों का सर नहीं झुका सका और तू तो गुरु के इन सिंघों को गुलाम बनाने के सपने देख रहा है। बंदा सिंह दे 17 जरनैलां नूं उन्हां दी शहीदी तों 3 महीने बाद शहीद किया गया। सिख इतिहास विच सब तो लासानी शहीदी हुई है बंदा सिंह बहादुर जी दी। हुक्म होया कि तू अपने बच्चे दा खुद कतल करेगा। सिख कौम दा महान जरनैल जिन्हां दा नाम है बंदा सिंह बहादुर, इन्हां दे बारे यूट्यूब ते तुसी बहुत सारियां वीडियोस देखियां होणियां, पर उन्हां दे विच जो इनफॉर्मेशन है अज उन्हां तों इलावा आपां उन्हां गल्लां दा जिक्र करांगे जो शायद तुहानूं अजे तक ना पता होण। वीडियो नूं शुरू करदे हां एक छोटी जी बायोग्राफी तों, क्योंकि अपने चैनल दे नॉन पंजाबी जो ऑडियंस है उन्हां नूं शायद बंदा सिंह बहादुर जी बारे बिल्कुल ही नहीं पता होना। सो छोटी जी बायोग्राफी दे के वीडियो शुरू करते हैं। 1670 विच बंदा सिंह बहादुर दा जन्म रजौरी दे विच हुंदा, जो कि अजकल दे जम्मू एंड कश्मीर दे विच। बंदा सिंह बहादुर ने अपने जीवन काल दे विच 4 गुरुआं नूं धारण किया। पहला जानकी प्रसाद, दूजा समर्थ रामदास, तीजा अगौरनाथ, चौथा गुरु गोबिंद सिंह जी। बंदा सिंह दा पहला दा नाम माधोदास बैरागी सी। ओह किसी जगह ते अपने कुछ अनुयायियों दे नाल रहिंदे हुंदे सी, जिथे एक बार गुरु गोबिंद सिंह जी उन्हां कोल पहुंचे ते उन्हां ने बंदा सिंह बहादुर नूं अमृत छका के गुरु दा सिंह साजिया ते उन्हां नूं हुक्म दिता कि तुसी हुण खालसा राज दी स्थापना करनी है। बंदा सिंह बहादुर दी जो परसनैलिटी सी ओह बहुत ही तेज बिरती वाले सी। उन्हां दा कद बड़ा उच्चा लंबा सी। उन्हां दी परसनैलिटी इस तरह दी सी कि जे वैरी उन्हां वल देखदे सी तां एक वार तां उन्हां दी रूह जरूर कंब जांदी सी। गिनती दे विच उन्हां कोल घट सिपाही सी, लेकिन जिन्ने भी सिपाही सी ओह एहो जिहे सिपाही सी कि उन्हां दे विच जोश, हिम्मत, जनून ते जज्बा घुट घुट के भरिया होया सी। उन्होंने काफी सारिया जंगा जितिया जिन्हां बारे आपां अगे गल करदे हां। गुरु गोबिंद सिंह जी ने बाबा बंदा सिंह बहादुर नूं कुछ क हथियार दिते, कुछ क सिपाही दिते ते उन्हां नूं फरमान किया कि तुसी जाके हुण खालसा राज दी स्थापना दी मुहिम नूं शुरू करो। बंदा सिंह बहादुर नूं जिथे जिते भी हिंदुआं नाल कोई अत्याचार करदा मुगल देखदा ओह उत्थे उन्हां दा सौदा लाउंदे, जिहदे बारे आपां अगे गल्लां करदे। सब तो पहलां बंदा सिंह बहादुर जांदे आ समाने वल, क्योंकि गुरु तेग बहादुर साहब नूं शहीद करन वाला सैयद जलालुद्दीन समाने दा रहन वाला सी। छोटे साहिबजादियां नूं शहीद करन वाले जल्लाद साशल बेग ते बाशल बेग ओह भी समाने दे ही सी। समाने दे होर भी बहुत सारे इदां दे कोई उच्च कोटी दे नेता कह सकदे आ, जां जिवें अजकल कई नेतावां नूं जेड सिक्योरिटी दित्ती जांदी है, तां उस टाइम दे हुकमरान दे वल्लों कुछ एहो जे जो लोग सी जिन्हां नूं बहुत तगड़ी सुरक्षा दित्ती जांदी सी ते जिन्हां ने साथ दित्ता सी जदों छोटे साहिबजादियां दी शहीदी होई, तां ओह सारे समाने दे ही सन। सब तो पहलां बंदा सिंह बहादुर समाने वल पहुंचे, उन्होंने समाने ते हमला किया ते बहुत वड्डी जित प्राप्त कीती। इत्थे हमला करन दा एक कारण इह वी सी कि दिल्ली दा मुगल बादशाह, क्योंकि उस मुगल बादशाह तक बंदा सिंह बहादुर दा सुनेहा पहुंचदा कि हुण कोई आ चुक्या है जिहदे तों उहनूं डरन दी लोड़ आ। समाने तो बाद सडौरा वल वधदे होए रस्ते विच कपूरी दे विच उह रुकदे आ, क्योंकि कपूरी दा एक जो शासक सी कुतबुद्दीन ओह हिंदुआं ते बहुत ज़्यादा अत्याचार कर रहा सी। ਉਹ ਹਿੰਦੂਆਂ ਦੀਆਂ ਕੁੜੀਆਂ ਨੂੰ ਚੁੱਕ ਕੇ ਲੈ ਜਾਂਦਾ ਸੀ। ਜਦੋਂ ਹਿੰਦੂਆਂ ਦੀਆਂ ਕੁੜੀਆਂ ਦਾ ਡੋਲਾ ਉੱਠਦਾ ਸੀ ਤਾਂ ਉਹ ਕਹਿੰਦਾ ਸੀ ਕਿ ਸਭ ਤੋਂ ਪਹਿਲਾਂ ਇਹ ਡੋਲਾ ਮੇਰੇ ਕੋਲ ਭੇਜੋ ਤੇ ਉਸ ਤੋਂ ਬਾਅਦ ਅੱਗੇ ਜਾਏਗਾ। ਜੇਕਰ ਕੋਈ ਇੱਦਾਂ ਨਹੀਂ ਕਰਦਾ ਸੀ ਤਾਂ ਉਹ ਕੁੜੀਆਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਂਦਾ ਸੀ। ਇਹੋ ਜਿਹੇ ਅੱਤਿਆਚਾਰ ਉਸ ਜ਼ਮਾਨੇ ਵਿੱਚ ਕੀਤੇ ਜਾਂਦੇ ਸੀ। ਤਾਂ ਬੰਦਾ ਸਿੰਘ ਬਹਾਦਰ ਨੇ ਪਹਿਲਾਂ ਕੁਤਬੁਦੀਨ ਦਾ ਸੌਦਾ ਲਾਇਆ, ਉਹਦੀ ਹਵੇਲੀ ਨੂੰ ਸਾੜਿਆ ਤੇ ਫਿਰ ਅੱਗੇ ਉਹ ਸਡੌਰਾ ਵੱਲ ਕੂਚ ਕਰਦੇ ਆ। ਜੇ ਤੁਸੀਂ ਸਿੱਖ ਇਤਿਹਾਸ ਪੜ੍ਹਿਆ ਤਾਂ ਤੁਹਾਨੂੰ ਯਾਦ ਹੋਣਾ ਪੀਰ ਬੁੱਧੂ ਸ਼ਾਹ, ਜਿਨ੍ਹਾਂ ਨੇ ਆਪਦੇ 400 ਸਿੰਘ ਤੇ ਆਪਦੇ ਬੱਚੇ ਇਹ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਜੇ ਸੀ, ਜਿਨ੍ਹਾਂ ਨੇ ਉਹਨਾਂ ਦੀ ਹੈਲਪ ਕੀਤੀ ਸੀ ਤੇ ਉਸੇ ਜੰਗ ਵਿੱਚ ਉਹਨਾਂ ਦੇ ਪੁੱਤ ਜਿਹੜੇ ਸ਼ਹੀਦ ਹੋ ਗਏ ਸੀ। ਇਸੇ ਕਰਕੇ ਪੀਰ ਬੁੱਧੂ ਸ਼ਾਹ ਨੂੰ ਸਡੋਰਾ ਦਾ ਜੋ ਹਾਕਮ ਸੀ ਉਸਮਾਨ ਖਾਂ, ਉਹਨੇ ਬੜੇ ਤਸੀਹੇ ਦੇ ਕੇ ਪੀਰ ਬੁੱਧੂ ਸ਼ਾਹ ਨੂੰ ਸ਼ਹੀਦ ਕੀਤਾ, ਕਿਉਂਕਿ ਉਸ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਸਹਾਇਤਾ ਕੀਤੀ ਸੀ। ਉਸਮਾਨ ਖਾਨ ਨੇ ਪੀਰ ਬੁੱਧੂ ਸ਼ਾਹ ਨੂੰ ਜ਼ਿੰਦੇ ਜ਼ਮੀਨ ਵਿੱਚ ਦਫ਼ਨ ਕਰ ਦਿੱਤਾ, ਕੱਲਾ ਉਹਨਾਂ ਦਾ ਜੋ ਸਿਰ ਸੀ ਉਹ ਬਾਹਰ ਰੱਖਿਆ, ਸਿਰ ਦੇ ਉੱਤੇ ਗਰਮ ਗਰਮ ਗੁੜ ਕਰਕੇ ਪਾਇਆ ਗਿਆ ਤਾਂ ਜੋ ਜਿੰਨੇ ਵੀ ਕੋਈ ਪੰਛੀ ਹੈ, ਕੋਈ ਜਾਨਵਰ ਹੈ, ਕੋਈ ਕੀੜੀਆਂ
ਉਹਨਾਂ ਦੇ ਸਿਰ ਨੂੰ ਖਾਣ। ਸਿਰਫ ਇਹ ਹੀ ਨਹੀਂ, ਉਸ ਟਾਈਮ ਦੇ ਹਿੰਦੂਆਂ ਤੇ ਉਸਮਾਨ ਖਾਨ ਨੇ ਬਹੁਤ ਅਤਿਆਚਾਰ ਕੀਤੇ। ਉਹ ਗਾਵਾਂ ਨੂੰ ਕਤਲ ਕਰਕੇ ਉਹਨਾਂ ਦੇ ਖੂਨ ਨੂੰ ਹਿੰਦੂਆਂ ਦੇ ਘਰਾਂ ਦੇ ਵਿੱਚ ਛਿੜਕ ਦਿੰਦਾ ਸੀ। ਹਿੰਦੂਆਂ ਦੇ ਮੂੰਹ ਦੇ ਉੱਤੇ ਗਾਵਾਂ ਦਾ ਖੂਨ ਮਲਦਾ ਸੀ। ਹਿੰਦੂਆਂ ਦੇ ਮਰਨ ਤੇ ਉਹਨਾਂ ਦੀ ਲਾਸ਼ ਨੂੰ ਸਾੜਨ ਨਹੀਂ ਸੀ ਦਿੰਦਾ, ਜ਼ਬਰਦਸਤੀ ਕਰਦਾ ਸੀ ਕਿ ਇਹਨੂੰ ਦਫਨਾਓ। ਬੰਦਾ ਸਿੰਘ ਬਹਾਦਰ ਨੇ ਹਿੰਦੂਆਂ ਨੂੰ ਇਨਸਾਫ ਦਵਾਇਆ ਤੇ ਅੱਗੇ ਵੱਲ ਕੂਚ ਕੀਤਾ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਵੱਲ ਕੂਚ ਕਰਦੇ ਆ। ਸਭ ਨੂੰ ਪਤਾ ਹੈ ਕਿ ਉੱਥੋਂ ਦਾ ਜੋ ਹਾਕਮ ਸੀ ਵਜ਼ੀਰ ਖਾਨ, ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਨੀਹਾਂ ਵਿੱਚ ਚਿਣਵਾ ਦਿੱਤਾ ਸੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਲਗਭਗ 6 ਸਾਲ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਉੱਤੇ ਹਮਲਾ ਕੀਤਾ। ਵਜ਼ੀਰ ਖਾਨ ਬਹੁਤ ਵੱਡੀ ਫੌਜ ਦੇ ਨਾਲ ਆਇਆ, ਲੇਕਿਨ ਦੂਜੇ ਪਾਸੇ ਬੰਦਾ ਸਿੰਘ ਬਹਾਦਰ ਕੋਲ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਜੋ ਸਿੰਘ ਸੀ, ਪਰ ਸਾਰਿਆਂ ਦੇ ਵਿੱਚ ਇੱਕ ਜੋਸ਼ ਸੀ ਐਂਡ ਸਾਰਿਆਂ ਦੇ ਵਿੱਚ ਇੱਕ ਭਾਵਨਾ ਸੀ ਜੋ ਉਹਨਾਂ ਨੇ ਬਦਲਾ ਲੈਣਾ ਸੀ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ। ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਦਾ ਸਿਰ ਧੜ ਨਾਲੋਂ ਵੱਖਰਾ ਕਰ ਦਿੱਤਾ। ਉਹਨੂੰ ਬੰਨ ਕੇ ਬਲਦਾਂ ਦੇ ਨਾਲ ਪੂਰੇ ਸਰਹੰਦ ਦਾ ਗੇੜਾ ਲਵਾਇਆ ਗਿਆ। ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਤੇ ਇਸ ਤਰ੍ਹਾਂ ਉਹਨਾਂ ਨੇ ਸਰਹੰਦ ਨੂੰ ਫਤਿਹ ਕੀਤਾ। ਸਰਹੰਦ ਜਦੋਂ ਉਹਨਾਂ ਨੇ ਫਤਿਹ ਕੀਤਾ ਤਾਂ ਵਜ਼ੀਰ ਖਾਨ ਦੇ ਕੋਲੋਂ ਉਸ ਟਾਈਮ ਦੀ ਕਰੰਸੀ ਦੇ ਅਕੋਰਡਿੰਗ 2 ਕਰੋੜ ਰੁਪਏ ਲੁੱਟੇ ਤੇ ਉਹਨਾਂ ਲੁੱਟੇ ਹੋਏ ਪੈਸਿਆਂ ਦੇ ਨਾਲ ਗਰੀਬਾਂ ਦਾ ਭਲਾ ਕੀਤਾ। ਸਭ ਤੋਂ ਪਹਿਲਾਂ ਉਹਨਾਂ ਨੇ ਇਸ ਪੈਸੇ ਨੂੰ ਲੋਹਗੜ੍ਹ ਵਿਖੇ ਭੇਜਿਆ। ਲੋਹਗੜ੍ਹ ਨੂੰ ਉਹਨਾਂ ਨੇ ਖਾਲਸੇ ਰਾਜ ਦੀ ਰਾਜਧਾਨੀ ਘੋਸ਼ਿਤ ਕੀਤਾ। ਹਾਲਾਂਕਿ ਇੱਥੇ ਉਹਨਾਂ ਨੇ ਸਰਹੰਦ ਨੂੰ ਰਾਜਧਾਨੀ ਨਹੀਂ ਬਣਾਇਆ, ਲੋਹਗੜ੍ਹ ਨੂੰ ਬਣਾਇਆ। ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸ ਦਿੰਦਾ। ਜਿਸ ਟਾਈਮ ਇਹ ਸਾਰੇ ਹਮਲੇ ਕੀਤੇ ਜਾ ਰਹੇ ਸੀ ਬੰਦਾ ਸਿੰਘ ਬਹਾਦਰ ਵੱਲੋਂ, ਮੁਗਲਾਂ ਤੋਂ ਇਹ ਚੀਜ਼ ਸਹੀ ਨਹੀਂ ਜਾ ਰਹੀ ਸੀ, ਉਹਨਾਂ ਦੇ ਬਹੁਤ ਪ੍ਰੈਸ਼ਰ ਪੈ ਰਿਹਾ ਸੀ। ਇਸ ਕਰਕੇ ਜਿਸ ਤਰ੍ਹਾਂ ਅੱਜ ਕੱਲ੍ਹ ਸਿੱਖਾਂ ਦੇ ਵਿੱਚ ਫੁੱਟ ਪਾਈ ਜਾਂਦੀ ਹੈ, ਉਸੇ ਤਰ੍ਹਾਂ ਉਸ ਟਾਈਮ ਨੰਦ ਲਾਲ ਦੇ ਥਰੂ ਮਾਤਾ ਸੁੰਦਰੀ ਜੀ ਨੂੰ ਇੱਕ ਮੈਸੇਜ ਭੇਜਿਆ ਜਾਂਦਾ ਕਿ ਬੰਦਾ ਸਿੰਘ ਬਹਾਦਰ ਨੂੰ ਰੋਕ ਲਿਆ ਜਾਵੇ ਤੇ ਜਿੰਨੇ ਵੀ ਬੰਦਾ ਸਿੰਘ ਬਹਾਦਰ ਦੇ ਨਾਲ ਸਿੰਘ ਹੈ ਉਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ ਤੇ ਬੰਦਾ ਸਿੰਘ ਬਹਾਦਰ ਨੂੰ ਇੱਕ ਤਰ੍ਹਾਂ ਦਾ ਦੇਸ਼ ਧਰੋਹੀ ਘੋਸ਼ਿਤ ਕੀਤਾ ਜਾਵੇ। ਕਿਉਂਕਿ ਬੰਦਾ ਸਿੰਘ ਬਹਾਦਰ ਦਾ ਦਬਦਬਾ ਇੰਨਾ ਜ਼ਿਆਦਾ ਬਣ ਚੁੱਕਿਆ ਸੀ ਉਸ ਟਾਈਮ, ਮੁਗਲ ਬਾਦਸ਼ਾਹ ਵੀ ਥਰ ਥਰ ਕੰਬਦਾ ਸੀ ਉਹਦੇ ਨਾਮ ਤੋਂ। ਪਰ ਮਾਤਾ ਸੁੰਦਰੀ ਜੀ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ। ਹੁਣ ਅੱਗੇ ਵੱਧਦੇ ਹਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਨੇ ਖਾਲਸੇ ਰਾਜ ਦੇ ਵਿੱਚ ਜੋ ਸਿੱਕੇ ਜਾਰੀ ਕੀਤੇ ਉਹਨਾਂ ਦਾ ਕੀ ਇਤਿਹਾਸ ਹੈ। ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਦੀ ਸਥਾਪਨਾ ਤੋਂ ਬਾਅਦ ਇੱਕ ਸਿੱਕਾ, ਇੱਕ ਮੋਹਰ ਤੇ ਇੱਕ ਕੈਲੰਡਰ ਨੂੰ ਪਬਲਿਸ਼ ਕੀਤਾ ਤੇ ਇਹ ਜੋ ਸਿੱਕਾ ਸੀ ਉਹਦੇ ਉੱਤੇ ਪਰਸ਼ੀਅਨ ਲੈਂਗੁਏਜ ਦੇ ਵਿੱਚ ਜੋ ਲਿਖਿਆ ਗਿਆ ਸੀ ਉਹ ਕੁਝ ਇਸ ਤਰ੍ਹਾਂ ਸੀ। ਸਿੱਕਾ ਜ਼ਦ ਬਰ ਹਰ ਦੋ ਆਲਮ ਫਜ਼ਲ ਸੱਚਾ ਸਾਹਿਬ ਅਸਤ ਫਤਿਹ ਤੇਗੇ ਗੁਰੂ ਗੋਬਿੰਦ ਸਿੰਘ ਸ਼ਾਹ ਨਾਨਕ ਵਾਹਬ ਅਸਤ। ਇਹਦਾ ਮਤਲਬ ਇਹ ਹੈ ਕਿ ਇਹ ਸਿੱਕਾ ਉਹਨਾਂ ਨੂੰ ਸਮਰਪਿਤ ਹੈ ਜੋ ਕਿ ਦੋਨਾਂ ਜਹਾਨਾਂ ਦਾ ਮਾਲਕ ਹੈ, ਜੋ ਕਿ ਬਾਬਾ ਨਾਨਕ ਜੀ ਨੂੰ ਕਿਹਾ ਗਿਆ। ਤੇ ਦੂਜੇ ਪਾਸੇ ਜਿਹੜੀ ਉਹਨਾਂ ਨੇ ਆਪਣੀ ਜਿੱਤ ਦੀ ਗੱਲ ਕੀਤੀ ਹੈ, ਉੱਥੇ ਉਹਨਾਂ ਨੇ ਕਿਹਾ ਕਿ ਇਹ ਜਿੱਤ ਸਿਰਫ ਤੇ ਸਿਰਫ ਗੁਰੂ ਗੋਬਿੰਦ ਸਿੰਘ ਕਰਕੇ ਹੋਈ ਹੈ। ਸੋ ਉਹਨਾਂ ਨੇ ਆਪਦੇ ਨਾਮ ਦਾ ਸਿੱਕਾ ਨਹੀਂ ਚਲਾਇਆ, ਉਹਨਾਂ ਨੇ ਖਾਲਸਾ ਰਾਜ ਤੇ ਸਿੱਖ ਰਾਜ ਦੀ ਜੋ ਸਥਾਪਨਾ ਕੀਤੀ ਗਈ ਹੈ ਉਹਦਾ ਜਿਹੜਾ ਸਾਰਾ ਸਿਹਰਾ ਉਹਨਾਂ ਨੇ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਾਹਿਬ ਨੂੰ ਦਿੱਤਾ। ਹਾਲਾਂਕਿ ਬਹੁਤ ਉਹਨਾਂ ਤੇ ਨਾਮ ਲੱਗਦੇ ਰਹੇ ਹੈ ਕਿ ਬੰਦਾ ਸਿੰਘ ਆਪਣੀ ਪੂਜਾ ਕਰਵਾਉਣ ਲੱਗ ਗਿਆ, ਉਹ ਆਪਦੇ ਆਪ ਨੂੰ 11ਵਾਂ ਗੁਰੂ ਸਮਝਣ ਲੱਗ ਗਿਆ, ਪਰ ਇਦਾਂ ਦਾ ਕੁਝ ਵੀ ਨਹੀਂ ਸੀ। ਹੁਣ ਅੱਗੇ ਗੱਲ ਕਰਦੇ ਹਾਂ ਤਾਂ ਉਸ ਟਾਈਮ ਦਾ ਜੋ ਮੁਗਲ ਬਾਦਸ਼ਾਹ ਸੀ ਉਹਦਾ ਨਾਮ ਸੀ ਬਹਾਦਰ ਸ਼ਾਹ। ਬੰਦਾ ਸਿੰਘ ਆਪਦੇ ਕੁਝ ਸਾਥੀਆਂ ਨਾਲ ਲੋਹਗੜ੍ਹ ਦੇ ਕਿਲੇ ਦੇ ਵਿੱਚ ਹੀ ਰਹਿੰਦੇ ਹੈ ਤੇ ਜਦੋਂ ਬਹਾਦਰ ਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਉੱਥੇ ਖੁਦ ਹਮਲਾ ਕਰਨ ਲਈ ਅੱਗੇ ਜਾਂਦਾ। ਹਾਲਾਂਕਿ ਜੇਕਰ ਤੁਸੀਂ ਇਤਿਹਾਸ ਪੜ੍ਹਿਆ ਹੋਵੇ ਤਾਂ ਇਹ ਗੱਲ ਤੁਹਾਨੂੰ ਪਤਾ ਹੋਣੀ ਹੈ ਕਿ ਜਦੋਂ ਕੋਈ ਵੱਡਾ ਮਹਾਰਾਜਾ ਜਾਂ ਵੱਡਾ ਬਾਦਸ਼ਾਹ ਹੁੰਦਾ ਉਹ ਕਦੇ ਵੀ ਖੁਦ ਹਮਲਾ ਨਹੀਂ ਕਰਦਾ, ਉਹ ਆਪਣੇ ਕਮਾਂਡਰ ਜਰਨੈਲ ਜਾਂ ਸੈਨਾਪਤੀਆਂ ਨੂੰ ਭੇਜਦਾ ਹੁੰਦਾ ਹਮਲਾ ਕਰਨ ਦੇ ਲਈ। ਲੇਕਿਨ ਬੰਦਾ ਸਿੰਘ ਬਹਾਦਰ ਦੀ ਜੋ ਇੱਕ ਜ਼ਰੂਰਤ ਇੰਨੀ ਸੀ ਕਿ ਉਹ ਉਸ ਟਾਈਮ ਦਾ ਜੋ ਬਾਦਸ਼ਾਹ ਸੀ ਉਹਨੂੰ ਮਜਬੂਰਨ ਖੁਦ ਆਉਣਾ ਪਿਆ। ਲੋਹਗੜ੍ਹ ਕਿਲੇ ਦੀ ਬਹਾਦਰ ਸ਼ਾਹ ਦੇ ਵੱਲੋਂ ਬਹੁਤ ਲੰਬੇ ਸਮੇਂ ਤੱਕ ਘੇਰਾਬੰਦੀ ਕੀਤੀ ਗਈ, ਪਰ ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜ ਨਹੀਂ ਸਕੇ। ਜਦੋਂ ਕਿਸੇ ਕਿਲੇ ਦੀ ਘੇਰਾਬੰਦੀ ਕੀਤੀ ਜਾਂਦੀ ਹੈ ਤਾਂ ਉਹਦਾ ਮਤਲਬ ਇਹ ਹੁੰਦਾ ਕਿ ਜਦੋਂ ਬਾਹਰੋਂ ਕੁਛ ਸੈਨਿਕ ਖੜੇ ਹੈ ਤਾਂ ਉਹਨਾਂ ਨੇ ਨਾ ਕਿਸੇ ਨੂੰ ਅੰਦਰ ਜਾਣ ਦੇਣਾ ਨਾ ਕਿਸੇ ਨੂੰ ਬਾਹਰ ਆਉਣ ਦੇਣਾ। ਇਸ ਕਰਕੇ ਜਿਹੜਾ ਜੋ ਵੀ ਰਾਸ਼ਨ ਪਾਣੀ ਸੀ ਕਿਲੇ ਦੇ ਵਿੱਚ ਸੀ ਉਹ ਖਤਮ ਹੋਣਾ ਸ਼ੁਰੂ ਹੋ ਗਿਆ। ਲਗਭਗ 8 ਮਹੀਨੇ ਹੋ ਚੁੱਕੇ ਹੈ ਇਸ ਘੇਰਾਬੰਦੀ ਨੂੰ। ਹੁਣ ਉੱਥੋਂ ਦੇ ਜੋ ਸਿੰਘ ਸੂਰਮੇ ਨੇ ਉਹ ਹੱਟੇ ਕੱਟੇ ਨੌਜਵਾਨ, ਲੇਕਿਨ ਹੁਣ ਉਹਨਾਂ ਦੇ ਕੋਲ ਸਾਰਾ ਰਾਸ਼ਨ ਪਾਣੀ ਖਤਮ ਹੋ ਗਿਆ। ਉਹ ਦਰਖਤਾਂ ਦੇ ਪੱਤੇ ਤੱਕ ਖਾਣ ਨੂੰ ਮਜਬੂਰ ਨੇ, ਦਰਖਤਾਂ ਦਾ ਜੋ ਸੱਕ ਹੁੰਦਾ ਉਹਨੂੰ ਪੀਸ ਕੇ ਖਾਣ ਤੇ ਮਜਬੂਰ ਨੇ। ਜਦੋਂ ਇਹ ਸਭ ਕੁਝ ਵੀ ਰਾਸ ਨਹੀਂ ਆਇਆ ਤਾਂ ਉਹਨਾਂ ਦੇ ਘੋੜੇ ਮਰਨ ਲੱਗੇ, ਜਾਨਵਰ ਮਰਨ ਲੱਗੇ, ਉਹਨਾਂ ਦਾ ਮਾਸ ਖਾ ਕੇ ਸਿੰਘ ਉੱਥੇ ਜ਼ਿੰਦਾ ਰਹਿਣ ਲੱਗੇ।
लेकिन जदों जानवर भी खत्म हो गए ते घा फूस भी ओ खा खा अक गए तां हुण उन्हां कोल होर कोई रस्ता नहीं बचदा। तां उदों एहो जिहियां एग्जांपलां भी दित्तियां जांदियां कि उस टाइम जो एक सिंह सी जो बीमारी नाल तड़प रहे सी ते ओ आपदे नाल दे सिंघां नूं कह रहे है कि तुसी मेरे पट दा मास कट के खा लो क्योंकि मैं तां मरन ही लगा पर तुहाडा ढिड जिहड़ा भर जूगा। एहो जिहा प्यार उस टाइम देखण नूं मिलदा सी। लंबे लंबे कद्दां वाले ते जोशीले बदना वाले जो सिंह सूरमे सी ओह निडाल हो चुके सी अध मरी हालत दे विच। एह सारा कुछ जिस्मानी तौर ते संभव जरूर होया लेकिन मैंटली ओह हजे भी उन्ने स्ट्रोंग सी। उन्हां दा जोश उन्हां दी हिम्मत ते क्योंकि ओह गुरु गोबिंद सिंह दे सिंह सी इसे करके उन्हां दे विचों ओह जज्बा खत्म नहीं होया। अगे वधण तों पहलां एक छोटा जिहा तुहानूं नोट होर दिंदा कि इसे टाइम जो मुगल बादशाह बहादुर शाह सी ओह लगभग हुण 83 साल दा हो चुक्या सी ते ओह आपदी बीमारी करके मर चुक्या सी ते उन्हें आपदा अगला उत्तराधिकारी आपदे भतीजे नूं घोषित कीता सी जिहड़ा कि सी फारूक सियार। ते फारूक सियार ने सत्ता ते बैठदे ही बंदा सिंह बहादुर दी गिरफ्तारी दे वरंट कढ दित्ते सी क्योंकि ओह बहुत ज्यादा अक्या पिया सी। हुण दुबारा तो फिर गल करदे आपां लोहगढ़ किले दी। लोहगढ़ किले दे विच हुण जदों एहो जिहे मंजर बन चुके है कि जो सिंह आ ओह भुखे प्यासे रह रहे हैं बीमार रहन लग गए तां सिंघां दे विच आपस विच तकरार होनी शुरू हो जाती है जिन्हां दे विचों विनोद सिंह ते बंदा सिंह बहादुर दे विच आपस विच मतभेद हो जाते हैं कि किले दे विच रहना है जां किले नूं छड्ड के जाना। तां विनोद सिंह किले नूं छड्ड के उत्थों चले जाते हैं। अगे जाके यही विनोद सिंह ने जो अजीत सिंह नाल मिल के 1725 ईस्वी तक दरबार साहब की जो हुक्मरानी करते हैं। इतिहास गवाह है जिस तरह पिछले समय दे विच मुगलां ने कुरान दियां झूठियां कसमां खा के गुरुआं नूं अपना विश्वास बनाउण दे विच ओह असफल रहे सीगे उसे तरह उन्होंने फिर झूठियां सोहां खाईयां ते कहा कि तुसी किले तों बाहर आ जाओ असी तुहाडी माफ़ी दी जिहड़ी गुजारिश आ ओह मुगल बादशाह तक करांगे। ते इसे बहाने ओह जिहड़ा सिंघां नूं किले का दरवाजा खोलन दे लई मजबूर कर दिंदे आ ते किले का दरवाजा खोलदे सार ही बद्दा सिंह बहादुर ते उन्हां दे नाल दे साथियां नूं कैद कर लिया जांदा है। जकरिया खान ने अपने एक होर मुगल हुकमरान दे नाल बंदा सिंह बहादुर ते उस टाइम दे 300 दे करीब सिखां नूं कैदी कर लिया। हुण इत्थे एक गल सोचण वाली है जकरिया खान विचों विच डर भी रहा सी कि जदों ओह बादशाह दे कोल जाएगा तां उत्थे उन्हां नूं की जवाब दऊगा कि 60,000 दी फौज किले दे बाहर लाई रखी इन्ना टाइम सिर्फ एहो जे सिंघां वास्ते कि जिहड़े सिंघ हुण बीमारी दे नाल निडाल होए पए ने अध मरी हालत दे विच ने तां जिहड़ा सुल्तानत बादशाह है ओह उन्हां नूं झिड़कूगा उन्हां नूं गालां कढूगा। सो इसे डर करके जकरिया खान ने एक तरकीब कढ़ी ते ओह कहिंदा है कि जिथे भी किते तुहानूं सिख मिलदा उहदा सिर वढ के मेरे कोल लियाओ। एंड सिखां दे सिरां दे मुल पौणे शुरू कर दित्ते गए। 3,000 सिखां दे सिर वढ के नेजियां ते टंगे गए ते नेजियां ते टंग के सिरां दे वाल खोल दिंदा सी तां जो पता लगे कि इह सिख है। जदों सिख मर्दां दी गिनती घटन लग गई लगभग खत्म हो गई तां उस टाइम उन्हें की कीता औरतां दे जो सिर भी वढ़ने शुरू करते उसे तरह वाल खोल दिंदा तां जो इदां लगदा कि इह एक मर्द सिख ही है। 700 सिखां नूं कुटदे मारदे बिना कपड़िआं तों उह सरहंद तों दिल्ली वल लिजाणा शुरू कर दिंदे आ। 3,000 सिखां दे सिर नेजियां उत्ते टंगे ते 25 जरनैल बंदा सिंह बहादुर दे जिन्हां दा मूंह काला करके ते उन्हां नूं बड़ी बेइज्जती दे नाल उत्थों रवाना कीता गया। बंदा सिंह बहादुर दी बेइज्जती करन दे लई उन्हां नूं एक हाथी दे उत्ते वड्डे सारे लोहे दे पिंजरे दे विच रख्या गया ते उन्हां नूं एक दुल्हे वाला जो लिबास पहनाया गया। डरदा कोई भी बंदा सिंह बहादुर दे कोले नहीं जांदा सी क्योंकि बंदा सिंह बहादुर नूं उस टाइम इस तरह समझा जांदा सी कि ओह रिधियां सिधियां दे मालक ने ते ओह एक जादूगर ने कि जेकर असी उन्हां दे कोल गए तां उन्हां ने कोई जादू करके सानूं कोई भेड़ बकरी बना देना जां उत्थों गायब हो के भज जाना। इस जुलूस नूं दिल्ली दे हर एक बंदे ने देखिया। बाबा बंदा सिंह बहादुर दे नाल उन्हां दी धर्मपत्नी ते 3.25 साल दा बच्चा अजय सिंह भी सी। दिल्ली सल्तनत दे विच पहुंच के उत्थों अगले दिन तों 100-100 सिंघां दे जत्थे बना के उन्हां नूं शहीद कीता जाण लगा। एक पासे एक मौलवी नूं खड़ा कीता जांदा दूजे पासे एक जल्लाद नूं ते मौलवी दे हत्थ विच पवित्र कुरान हुंदी सी ते ओह कहिंदे सी कि तुसी कुरान नूं चुणदे हो जां तुसी जल्लाद नूं चुणदे हो।
ਤਾਂ ਸਾਰੇ ਸਿੰਘਾਂ ਨੇ ਹੱਸ ਕੇ ਬਿਨਾਂ ਕਿਸੇ ਡਰ ਤੋਂ ਹਮੇਸ਼ਾ ਮੌਤ ਨੂੰ ਹੀ ਚੁਣਿਆ। ਇਸੇ ਤਰ੍ਹਾਂ 100-100 ਸਿੰਘਾਂ ਦਾ ਜਿਹੜਾ ਹਰ ਰੋਜ਼ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ ਗਿਆ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨ ਦੇ ਲਈ ਉਸ ਦਰਗਾਹ ਤੇ ਲਿਜਾਇਆ ਜਾਂਦਾ ਹੈ ਜਿੱਥੇ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਦੀ ਕਬਰ ਸੀ। ਕਿਉਂਕਿ ਕਿਸੇ ਨੇ ਏਦਾਂ ਕਿਹਾ ਸੀ ਕਿ ਜੇਕਰ ਬਹਾਦਰ ਸ਼ਾਹ ਦੀ ਕਬਰ ਦੇ ਕੋਲ ਬੰਦਾ ਸਿੰਘ ਬਹਾਦਰ ਨੂੰ ਮਾਰਿਆ ਜਾਵੇ ਤੇ ਉੱਥੇ ਹੀ ਦੱਬਿਆ ਜਾਵੇ ਤਾਂ ਬਹਾਦਰ ਸ਼ਾਹ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ, ਕਿਉਂਕਿ ਬਹਾਦਰ ਸ਼ਾਹ ਬੜੇ ਖੌਫ ਨਾਲ ਮਰਿਆ ਸੀ। ਬੰਦਾ ਸਿੰਘ ਬਹਾਦਰ ਦਾ ਬਹੁਤ ਹੀ ਜ਼ਿਆਦਾ ਖੌਫ ਸੀ ਉਸ ਬੰਦੇ ਨੂੰ। ਸੋ ਬੰਦਾ ਸਿੰਘ ਬਹਾਦਰ ਨੂੰ ਉਹਦੀ ਦਰਗਾਹ ਤੇ ਲੈ ਕੇ ਜਾਂਦੇ ਆ ਤੇ ਉੱਥੇ ਜਾ ਕੇ ਉਹਨੂੰ ਕਿਹਾ ਜਾਂਦਾ ਕਿ ਤੂੰ ਆਪਣੇ ਬੱਚੇ ਨੂੰ ਖੁਦ ਹੀ ਕਤਲ ਕਰ। ਅਜੇ ਸਿੰਘ ਨੂੰ ਜੋ ਕਿ ਹਜੇ 3 ਸਾਲ ਦਾ, ਉਹਨਾਂ ਨੂੰ ਬੰਦਾ ਸਿੰਘ ਬਹਾਦਰ ਦੀ ਗੋਦੀ ਵਿੱਚ ਬਿਠਾਇਆ ਜਾਂਦਾ ਤੇ ਬੰਦਾ ਸਿੰਘ ਬਹਾਦਰ ਨੂੰ ਇੱਕ ਚਾਕੂ ਦਿੱਤਾ ਜਾਂਦਾ ਤੇ ਉਹਨੂੰ ਮਾਰਨ ਲਈ ਕਿਹਾ ਜਾਂਦਾ। ਪਰ ਬੰਦਾ ਸਿੰਘ ਬਹਾਦਰ ਅੱਗੋਂ ਜਵਾਬ ਦਿੰਦੇ ਆ ਕਿ ਜੇਕਰ ਇੱਥੇ 13 ਵੀ ਬੱਚਾ ਪਿਆ ਹੁੰਦਾ ਤਾਂ ਮੈਂ ਉਹਦੇ ਤੇ ਹਮਲਾ ਨਹੀਂ ਕਰਨਾ ਸੀ, ਕਿਉਂਕਿ ਮੈਨੂੰ ਗੁਰੂ ਗੋਬਿੰਦ ਸਿੰਘ ਨੇ ਹੁਕਮ ਕੀਤਾ ਕਿ ਔਰਤਾਂ ਬੱਚਿਆਂ ਤੇ ਬਜ਼ੁਰਗਾਂ ਤੇ ਵਾਰ ਨਹੀਂ ਕਰਨਾ। ਜਦੋਂ ਮੁਗਲਾਂ ਦੀ ਇਹ ਸਕੀਮ ਵੀ ਫੇਲ ਹੋ ਜਾਂਦੀ ਹੈ ਤਾਂ ਉਹ ਬੱਚੇ ਨੂੰ ਲੱਤਾਂ ਤੋਂ ਘੜੀਸ ਕੇ ਖਿੱਚਦੇ ਨੇ, ਬੱਚੇ ਦੇ ਦਿਲ ਦੇ ਵਿੱਚ ਇੱਕ ਚਾਕੂ ਮਾਰਦੇ ਆ। ਬੱਚੇ ਦਾ ਦਿਲ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਧੱਕੇ ਨਾਲ ਪਾਇਆ ਜਾਂਦਾ ਤੇ ਉਸ ਤੋਂ ਬਾਅਦ ਬੱਚੇ ਦੇ ਟੋਟੇ ਟੋਟੇ ਕਰਕੇ ਉਹਦਾ ਹਾਰ ਬਣਾ ਕੇ ਬੰਦਾ ਸਿੰਘ ਬਹਾਦਰ ਦੇ ਗਲ ਵਿੱਚ ਪਾਇਆ ਜਾਂਦਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਿਹਾ ਜਾਂਦਾ ਕਿ ਤੇਰੇ ਕੋਲ ਹਜੇ ਵੀ ਟਾਈਮ ਹੈ ਕਿ ਤੂੰ ਇਸਲਾਮ ਕਬੂਲ ਕਰ ਲੈ, ਅਸੀਂ ਤੇਰੀ ਜਾਨ ਬਖਸ਼ ਦੇਵਾਂਗੇ। ਪਰ ਬੰਦਾ ਸਿੰਘ ਬਹਾਦਰ ਨੇ ਅੱਗੋਂ ਇਹ ਪੁੱਛਿਆ ਕਿ ਜਿੰਨੇ ਵੀ ਤੁਸੀਂ 700 ਸਿੰਘਾਂ ਨੂੰ ਸ਼ਹੀਦ ਕੀਤਾ, ਕੀ ਕਿਸੇ ਨੇ ਇਸਲਾਮ ਕਬੂਲ ਕੀਤਾ? ਤਾਂ ਅੱਗੋਂ ਜਵਾਬ ਆਉਂਦਾ ਕਿ ਨਹੀਂ, ਕਿਸੇ ਸਿੱਖ ਨੇ ਇਸਲਾਮ ਕਬੂਲ ਨਹੀਂ ਕੀਤਾ। ਤਾਂ ਬੰਦਾ ਸਿੰਘ ਬਹਾਦਰ ਕਹਿੰਦੇ ਆ ਕਿ ਜੇਕਰ ਮੇਰੇ ਕਿਸੇ ਸੈਨਾਪਤੀਆਂ ਵਿੱਚੋਂ ਕਿਸੇ ਨੇ ਇਸਲਾਮ ਕਬੂਲ ਨਹੀਂ ਕੀਤਾ ਮੌਤ ਦੇ ਡਰ ਤੋਂ, ਤਾਂ ਤੁਸੀਂ ਇੱਦਾਂ ਕਿਵੇਂ ਸੋਚ ਲਿਆ ਕਿ ਮੈਂ ਬੰਦਾ ਸਿੰਘ ਜਿਹਦੇ ਕੋਲ ਗੁਰੂ ਗੋਬਿੰਦ ਸਿੰਘ ਦਾ ਥਾਪੜਾ, ਮੈਂ ਤੁਹਾਡੀ ਗੱਲ ਮੰਨ ਲਊਂਗਾ? ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਕਿਹਾ ਕਿ ਮੈਨੂੰ ਤੁਸੀਂ ਇਹੋ ਜਿਹੇ ਤਸੀਹੇ ਦੇ ਕੇ ਸ਼ਹੀਦ ਕਰੋ ਤਾਂ ਜੋ ਰਹਿੰਦੀ ਦੁਨੀਆਂ ਤੱਕ ਇੱਕ ਪੈਗਾਮ ਜਾਵੇ ਕਿ ਗੁਰੂ ਦਾ ਸਿੰਘ ਕਦੇ ਵੀ ਆਪਦੀ ਸਿੱਖੀ ਨਹੀਂ ਛੱਡਦਾ। ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨ ਦੇ ਲਈ ਸਭ ਤੋਂ ਪਹਿਲਾਂ ਉਹਨਾਂ ਦੀ ਇੱਕ ਅੱਖ ਕੱਢੀ ਗਈ, ਉਸ ਤੋਂ ਬਾਅਦ ਸੱਜਾ ਹੱਥ ਵੱਢਿਆ ਗਿਆ, ਫਿਰ ਖੱਬਾ ਹੱਥ ਵੱਢਿਆ ਗਿਆ, ਸੱਜਾ ਪੈਰ ਵੱਢਿਆ ਗਿਆ, ਖੱਬਾ ਪੈਰ ਵੱਢਿਆ ਗਿਆ। ਇਸੇ ਤਰ੍ਹਾਂ ਉਹਨਾਂ ਦੇ ਸਰੀਰ ਦੇ ਟੋਟੇ ਟੋਟੇ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਬੰਦਾ ਸਿੰਘ ਬਹਾਦਰ ਦੇ 17 ਹਜ਼ੂਰੀ ਜਰਨੈਲ ਸੀਗੇ ਜਿਨ੍ਹਾਂ ਨੂੰ ਹਜੇ ਤੱਕ ਉਹਨਾਂ ਨੇ ਸ਼ਹੀਦ ਨਹੀਂ ਕੀਤਾ ਸੀ। ਉਹਨਾਂ ਦੀ ਸ਼ਹੀਦੀ ਤੋਂ 3 ਮਹੀਨੇ ਬਾਅਦ ਉਹਨਾਂ 17 ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਨੇ ਇਸ ਕਰਕੇ ਉਹਨਾਂ ਨੂੰ ਜ਼ਿੰਦਾ ਰੱਖਿਆ ਸੀ ਕਿ ਜੋ ਸਿੰਘਾਂ ਦੇ ਕੋਲ ਖਜ਼ਾਨਾ ਸੀ ਉਹਨਾਂ ਦਾ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਨੇ ਖਜ਼ਾਨਾ ਕਿੱਥੇ ਲੁਕੋ ਕੇ ਰੱਖਿਆ। ਪਰ ਗੁਰੂ ਦੇ ਸਿੰਘਾਂ ਨੇ ਆਪਣਾ ਮੂੰਹ ਨਹੀਂ ਖੋਲਿਆ ਤੇ ਉਹਨਾਂ ਨੇ ਮੌਤ ਨੂੰ ਹੀ ਚੁਣਿਆ। ਸੋ ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ। ਜਿਸ ਤਰ੍ਹਾਂ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕਿਸੇ ਨੂੰ ਵੀ ਆਪਾਂ ਬਰਬਾਦ ਕਰਨਾ ਹੋਵੇ ਤਾਂ ਇੱਕ ਇਹੀ ਤਰੀਕਾ ਅਪਣਾਇਆ ਜਾਂਦਾ ਕਿ ਉਹਨਾਂ ਦੇ ਵਿੱਚ ਫੁੱਟ ਪਵਾਈ ਜਾਵੇ। ਸੋ ਇਹੀ ਕੰਮ ਉਸ ਟਾਈਮ ਦੇ ਮੁਗਲ ਬਾਦਸ਼ਾਹ ਨੇ ਕੀਤਾ। ਉਹਨਾਂ ਨੇ ਅਜੀਤ ਸਿੰਘ ਨੂੰ ਦਰਬਾਰ ਸਾਹਿਬ ਦੀ ਹੁਕਮਰਾਨੀ ਜੋ ਹੈ ਸੌਂਪ ਦਿੱਤੀ ਤੇ ਉਹ ਅੱਗੇ ਜਾ ਕੇ ਜਿਹੜੀ ਕਿ ਉਹਨਾਂ ਤੋਂ ਹੁਕਮਰਾਨੀ ਸਿੰਘਾਂ ਵੱਲੋਂ ਲੈ ਲਈ ਗਈ ਸੀ। ਹੋਰ ਵੀ ਬੜੇ ਸਾਰੇ ਇੱਦਾਂ ਦੇ ਪ੍ਰੋਪਾਗੰਡੇ ਜਿਹੜੇ ਕੀਤੇ ਗਏ, ਲੇਕਿਨ ਸਿੰਘ ਸੂਰਮਿਆਂ ਦਾ ਜਿਹੜਾ ਹੌਸਲਾ ਡੋਲਿਆ ਨਹੀਂ। ਸੋ ਇਹ ਸੀ ਇੱਕ ਅੱਜ ਦੀ ਵੀਡੀਓ ਜਿਹਦੇ ਵਿੱਚ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਲਾਸਾਨੀ ਸ਼ਹਾਦਤ ਦੇ ਬਾਰੇ ਗੱਲ ਕੀਤੀ ਹੈ। ਤੇ ਤੁਹਾਨੂੰ ਕੀ ਲੱਗਦਾ ਇਸ ਵੀਡੀਓ ਦੇ ਬਾਰੇ? ਕਿਉਂਕਿ ਜੋ ਇਹ ਇਤਿਹਾਸ ਹੈ, ਇੰਨਾ ਅਨਮੁੱਲਾ ਇਤਿਹਾਸ ਹੈ, ਕੀ ਇਹ ਸਕੂਲਾਂ ਦੇ ਵਿੱਚ ਨਹੀਂ ਪੜ੍ਹਾਇਆ ਜਾਣਾ ਚਾਹੀਦਾ? ਮੈਨੂੰ ਇਹਦੇ ਬਾਰੇ ਤੁਸੀਂ ਥੱਲੇ ਕਮੈਂਟ ਕਰਕੇ ਜ਼ਰੂਰ ਜਾਇਓ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਸਪੋਰਟ ਜ਼ਰੂਰ ਦਿਖਾਇਓ। ਘੱਟੋ ਘੱਟ 5 ਬੰਦਿਆਂ ਤੱਕ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਨੂੰ ਹਿੰਮਤ ਮਿਲੇ ਤੇ ਅਸੀਂ ਇੱਦਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਲਈ ਲੈ ਕੇ ਆਈਏ। ਜਾਣ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੀ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵੀਡੀਓ ਬਾਰੇ ਗੱਲਬਾਤ ਕੀਤੀ ਗਈ ਡਿਟੇਲ ਵਿੱਚ, ਇਹ ਵੀਡੀਓ ਨੂੰ ਵੀ ਜ਼ਰੂਰ ਦੇਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਸਤਿ ਸ਼੍ਰੀ ਅਕਾਲ।